2018 ਤੋਂ ਬਾਅਦ ਫਿਰ ਇਸ ਵਾਰੀ ਤਾਂ ਸਪੀਕਰ ਉਤਰੇ ਨਾ, ਇਹ ਮੇਰੀ ਗੱਲ ਤੁਸੀਂ ਯਾਦ ਰੱਖ ਲੈਣਾ, ਜੇ ਤੁਸੀਂ ਇਹਨਾਂ ਨੂੰ ਦੁਬਾਰਾ ਵੋਟ ਦਿੱਤੇ ਨਾ ਇਹਨਾਂ ਵਿੱਚੋਂ ਕਿਸੇ ਨੂੰ ਵੀ, ਤਾਂ ਫਿਰ ਮਸਜਿਦਾਂ ਦੇ ਜਿਹੜੇ ਮੀਨਾਰ ਹਨ ਨਾ ਇਹ ਵੀ ਛੋਟੇ ਸਾਇਜ਼ ਹੋ ਜਾਣੇ। ਇਹ ਸ਼ਾਦਰੇ ਵਾਲਾ ਮੀਨਾਰ ਤਾਂ ਪਹਿਲੇ ਹੋ ਗਿਆ ਸੀ ਨਾ, ਇੱਕ ਕਿਸੇ ਗੁੰਡੇ ਦਾ ਪੰਪ ਸੀ ਆ ਜਿਹੜਾ ਸ਼ੈਲ ਵਾਲਾ, ਉਹਦੇ ਨਾਲ ਬੜਾ ਵੱਡਾ ਮੀਨਾਰ ਸੀ, ਉਹਨੇ ਕਿਹਾ ਇਹ ਖਤਰਾ ਹੈ ਗਿਰ ਸਕਦਾ ਹੈ, ਤਾਂ ਵੇਖੋ ਮੀਨਾਰ ਨਿਕਲ ਜਾਏ ਉਹਨੇ ਕਰ ਛੱਡਿਆ। ਇਹ ਮੇਰੀ ਗੱਲ ਯਾਦ ਰੱਖਣਾ ਤੁਸੀਂ, ਇਹ ਐਵੇਂ ਨਾ ਗੱਲ ਸਮਝਣਾ ਪਿਆ ਜੇ ਸਾਡਾ ਇਤਨਾ ਹੀ ਕੰਮ ਹੈ ਅਜ਼ਾਨ ਦੇ ਦੇਣਾ। ਹਾਂ, ਅਤੇ ਇਹਨਾਂ ਖਾਸ ਮਖਸੂਸ ਕਿਸਮ ਦੇ ਕੁਰਾਨ ਦੇ ਨੁਸਖੇ ਨਾਲ ਛਾਪਣੇ, ਜਿਹੜਾ ਯੂਰਪ ਚਾਹੁੰਦਾ ਕੁਰਾਨ ਦੀ ਜਿਹਾਦ ਦੀ ਆਇਤਾਂ ਵਿੱਚੋਂ ਕੱਢੋ, ਸਾਨੂੰ ਇਹੋ ਜਿਹਾ ਕੁਰਾਨ ਛਾਪ ਕੇ ਇੱਥੇ ਭੇਜੋ। ਮੈਂ ਤੁਹਾਡੇ ਨਾਲ ਇੰਨੀ ਗੱਲ ਕਰਾਂ, ਹਦੀਸਾਂ ਵਿੱਚ ਵੀ ਇਹਨਾਂ ਉਬਾਬ ਕੱਢ ਦੇਣੇ ਨੂੰ, ਜਿਸ ਤਰ੍ਹਾਂ ਇਹਨਾਂ ਰਸੂਲੁੱਲਾ ਦੀ ਗਜ਼ਵਾਤ ਸਾਰੇ ਕੱਢ ਦਿੱਤੇ, ਹਜ਼ੂਰ ਜਿਹੜੀਆਂ ਜੰਗਾਂ ਵਿੱਚ ਤਸ਼ਰੀਫ ਲੈ ਗਿਆ, ਜੰਗਾਂ ਵਿੱਚ ਕਾਰਨਾਮੇ ਸਲਾਤੀਨ ਦੇ ਸਾਰੇ ਕੱਢ ਦਿੱਤੇ ਸਾਰਾ ਕੁਛ, ਅਤੇ ਇਹਦਾ ਇਹ ਮਤ ਸਮਝਣਾ ਪਿਆ ਕਿ ਐਡੇ ਵੱਡੇ ਵੱਡੇ ਮੀਨਾਰ ਵੀ ਰਹਿਣ, ਉਹਨਾਂ ਕਿਸ ਕੀ ਕਿਆ ਜ਼ਰੂਰਤ ਹੈ, ਇਹ ਦੁਖਾ ਮੁਖਾ ਜ਼ਲਜ਼ਲ ਆਏ ਤਾਂ ਐਸੇ ਗਿਰ ਸਕਦਾ ਹੈ, ਬੜਾ ਨੁਕਸਾਨ ਹੋ ਸਕਦਾ ਹੈ, ਲਿਹਾਜ਼ਾ ਜਿਤਨੀ ਜ਼ਰੂਰਤ ਹੈ ਵਿੱਚ ਛੋਟਾ ਜਿਹਾ ਲਾ ਦਿਓ, ਬਸ ਨਿਸ਼ਾਨੀ ਹੋਣੀ ਚਾਹੀਏ ਸਿਰ ਮਸਜਿਦ ਕੀ, ਇਹ ਸਾਰੀਆਂ ਚੀਜ਼ਾਂ ਨਾਲ ਇਹਨਾਂ ਕਰਨਾ, ਉਸ ਤੋਂ ਬਾਅਦ ਫਿਰ ਕੁਰਾਨੋ ਹਦੀਸ ਨਾਲ ਜੋ ਇਹਨਾਂ ਕਰਨਾ, ਤੁਹਾਡੇ ਨਾਮ ਨਾਲ ਜੋ ਕੁਛ ਇਹਨਾਂ ਕਰਨਾ, ਵੀ ਜਿਸ ਨਾਮ ਨਾਲ ਮੁਹੰਮਦ ਹੋਣਾ ਉਹਦੇ ਨਾਲ ਇੰਝ ਹੋਣਾ, ਜਿਸ ਤਰ੍ਹਾਂ ਅਰਬ ਵੀ ਸ਼ੁਰੂ ਹੋ ਗਿਆ ਅਤੇ ਵੱਡਾ ਮੰਦਰ ਅਰਬਾਂ ਬਣਾ ਦਿੱਤਾ ਹਜ਼ੂਰ, ਹਾਂਜੀ ਹਜ਼ੂਰ ਤਸ਼ਰੀਫ ਲਿਆਏ ਅਤੇ ਮੰਦਰ ਗਿਰਾਉਣ ਵਾਸਤੇ ਬੁੱਤ ਖਾਨੇ ਖਤਮ ਕਰਨ ਵਾਸਤੇ ਆਏ, ਜਾਂ ਬੁੱਤ ਖਾਨੇ ਦੱਸੋ ਉਮਤ ਬਣਾਉਣ ਲੱਗ ਪਈ, ਇਹ ਕਿਸ ਤਰ੍ਹਾਂ ਇਸ਼ਾਰਾ ਹੈ ਕਿ ਵੱਡਾ ਮੰਦਰ ਉਹਦਾ ਮੂਦੀ ਇਫਤਤਾਹ ਕਰੇ, ਅਤੇ ਹਿੰਦੁਸਤਾਨ ਨੂੰ ਇਹ ਕਿਸ ਤਰਫ ਪੂਰਾ ਦੁਨੀਆ ਲੈ ਜਾਣਾ ਚਾਹੁੰਦੀ ਸਾਡੇ ਮੁਕਾਬਲੇ 'ਚ, ਕਿ ਹਿੰਦੁਸਤਾਨ ਨੂੰ ਉੱਤੇ ਲਿਆਓ, ਕਿਉਂਕਿ ਇਹਨਾਂ ਦਾ ਮੰਦਰ 'ਚ ਵੱਡਾ ਬਣ ਗਿਆ, ਅਰਬਾਂ ਵਿੱਚ ਬਣ ਗਿਆ, ਜਿਹਨਾਂ ਅਰਬਾਂ ਮਸੀਤਾਂ ਬਣਾਉਣੀਆਂ ਸਨ ਉਹ ਮੰਦਰ ਬਣਾਉਣੇ ਸ਼ੁਰੂ ਹੋ ਗਏ, ਇੱਥੇ ਇਸ ਰੁਕਾਵ ਅੱਜ ਹੀ ਇਸ ਜ਼ੁਲਮ ਨੂੰ ਰੋਕੋ, ਹਾਂ ਇਹਨਾਂ ਬਦਕਾਰਾਂ ਤੋਂ ਦੂਰ ਹੋ ਜਾਓ ਫੌਰਨ, ਅਤੇ ਦੀਨ ਦੀ ਹਿਫਾਜ਼ਤ ਵਾਸਤੇ ਖੜੇ, ਮੈਂ ਇਹ ਗੱਲਾਂ ਹੋਰ ਵੀ ਬੜੀਆਂ ਸਾਰੀਆਂ, ਐਵੇਂ ਤੁਸੀਂ ਪਰੇਸ਼ਾਨ ਹੋ ਜਾਣਾ। ਹਾਂ, ਕੱਲ੍ਹ ਵੀ ਖਬਰ ਚੱਲ ਰਹੀ ਸੀ ਬਈ ਜਨਾਬ PIA ਦੇ ਵਿੱਚ ਉਹਨਾਂ ਕਿਹਾ ਹੁਣ ਏਅਰ ਹੋਸਟਸ ਨਾਲ ਨੱਚੇ ਵੀ ਕਰਨ ਤਾਂ ਕਿ ਮਹਿਮਾਨਾਂ ਦੇ ਦਿਲ ਜਿਹੜੇ ਨੇ ਉਹ ਠੀਕ ਹੋ ਜਾਣ, ਅਤੇ 5ਵੀਂ ਦੀ ਕਿਤਾਬ ਵਿੱਚ ਉਹਨਾਂ ਹਜ਼ੂਰ ਦੇ ਫਰਮਾਨ ਦੇ ਬਜਾਏ ਕੌਲ ਲਿਖ ਦਿੱਤਾ, ਤੁਸੀਂ ਸਾਨੂੰ ਸਮਝ ਨਹੀਂ ਆ ਰਹੀ ਅਜੇ ਤੱਕ, ਤੁਸੀਂ ਸਮਝਦੇ ਪਿਓ ਇਹ ਕੋਈ ਐਵੇਂ, ਤੁਹਾਨੂੰ ਖਤਮੇ ਨਬੂਵਤ ਤੋਂ ਬਾਅਦ ਤਾਂ ਕੌਮ ਦੇ 14 ਤਬਕ ਰੋਸ਼ਨ ਹੋ ਜਾਣੇ ਚਾਹੀਦੇ ਸਨ, ਲੇਕਿਨ ਕੌਮ ਅਜੇ ਤੱਕ ਜਿਹੜਾ ਉਹ ਸਮਝ ਨਹੀਂ ਰਹੀ ਇਸ ਮਾਮਲੇ ਨੂੰ, ਅਤੇ ਫਿਰ ਠੀਕ ਹੈ ਜਿਸ ਨੇ ਫਿਰ ਅਜ਼ਾਬ ਆਇਆ ਤਾਂ ਜਿਹਦੇ ਮੈਂ ਰਗੜਿਆ ਜਾਵਾਂਗਾ ਫਿਰ ਤੁਸੀਂ ਵੀ ਨਾਲ ਰਗੜੇ ਜਾਓਗੇ। ਹਾਂਜੀ, ਉਸ ਵੇਲੇ ਤਾਂ ਫਿਰ ਉਹਨੇ ਅਜ਼ਾਬ ਨੇ ਤਾਂ ਨਹੀਂ ਨਾ ਵੇਖਣਾ, ਜਦੋਂ ਤੁਸੀਂ ਵੇਖਿਆ ਨਹੀਂ ਜਦੋਂ ਸਲਾਬ ਆਉਂਦੇ ਹਨ, ਫਿਰ ਉਹ ਤਾਂ ਨਹੀਂ ਨਾ ਵੇਖਦਾ ਇੱਥੇ ਸ਼ਰੀਫ ਬੰਦਾ ਰਹਿੰਦਾ ਸੀ ਜਾਂ ਗੁੰਡਾ ਰਹਿੰਦਾ ਸੀ, ਇੱਥੇ ਮੁੱਲਾ ਰਹਿੰਦਾ ਸੀ ਜਾਂ ਜਨਾਬ ਦੁਨੀਆਦਾਰ ਰਹਿੰਦਾ ਸੀ, ਇੱਥੇ ਦੀਨ ਦਾ ਦੁਸ਼ਮਣ ਰਹਿੰਦਾ, ਇਸ ਉਹ ਤਾਂ ਫਿਰ ਇੱਕੋ ਲੈਣ ਚੁੱਕ ਲੈ ਜਾਂਦਾ, ਫਿਰ ਕਿਆਮਤ ਵਾਲੇ ਦਿਨ ਪਤਾ ਲੱਗੇਗਾ ਆਪਣੀ ਆਪਣੀਆਂ ਨੀਤਾਂ 'ਤੇ ਬੰਦਾ ਉਠਾਇਆ ਜਾਏਗਾ, ਅਤੇ ਦੀਨ ਨਾਲ ਮਜ਼ਾਕ ਕਰਨਾ ਬੰਦ ਕਰ ਦਿਓ। ਹਾਂਜੀ, ਇਹ ਮਜ਼ਾਕ ਹੈ ਕਿ ਗੱਲ ਸੁਣਨ ਤੋਂ ਬਾਅਦ ਫਿਰ ਉਹਦੇ 'ਤੇ ਤਬਸਰੇ ਕਰਨਾ, ਹਾਂ ਇਸ ਤੋਂ ਵੱਡੀ ਗੱਲ ਕੋਈ ਨਹੀਂ, ਇੱਕ ਗੱਲ ਵੀ ਨਹੀਂ ਦੀਨ ਦੇ ਬਾਰੇ ਕੋਈ ਸੁਣਨੀ ਕਿਆਮਤ ਤੱਕ, ਵਰਨਾ ਹਜ਼ੂਰ ਨੇ ਕੀ ਫਰਮਾਇਆ ਮੌਲਨ, ਕਿਆਮਤ ਵਾਲੇ ਦਿਨ ਕੁਛ ਲੋਕ ਆਉਣਗੇ ਨਾ ਜਿਹਨਾਂ ਦੁਨੀਆ ਦੇ ਦੀਨ ਨਾਲ ਮਜ਼ਾਕ ਕੀਤਾ ਨਾ, ਕਿਆਮਤ ਵਾਲੇ ਦਿਨ ਉਹਨਾਂ ਨਾਲ ਵੀ ਮਜ਼ਾਕ ਹੋਇਆ, ਐ ਕਈ ਆਉਂਦੇ ਨਾ ਵੇਖਿਆ ਕਿ ਮੌਲਵੀ ਕੀ ਗੱਲ ਲੱਗਣ, ਉਹ ਛੱਡੋ ਐਵੇਂ ਮੌਲਵੀ ਲੱਗੇ ਨਾ, ਉਹ ਛੱਡੋ ਜੀ ਉਹ ਐਵੇਂ ਮੌਲਵੀ, ਮਜ਼ਾਕ ਕਰਦੇ ਨੇ ਤਕਰੀਰਾਂ ਸੁਣ ਕੇ ਵਿੱਚ ਜਾ ਕੇ ਤਬਸਰੇ ਕਰਨੇ। ਹਜ਼ੂਰ ਨੇ ਫਰਮਾਇਆ ਕੁਛ ਲੋਕ ਕਿਆਮਤ ਵਾਲੇ ਦਿਨ ਨਾ ਜੰਨਤ ਦੇ ਦਰਵਾਜ਼ੇ ਤੇ ਅੱਲਾ ਲੈ ਜਾ ਕੇ ਫਿਰ ਉਹਨਾਂ ਨੂੰ ਵਾਪਸ ਕੀਤਾ ਜਾਏ, ਇਹ ਕੋਈ ਮਾਮੂਲੀ ਬਾਤ ਨਹੀਂ ਹੈ ਜਿਹੜਾ ਤੁਸੀਂ ਦੀਨ ਨਾਲ ਬੜਾਈ ਖੜੇ ਹੋ ਕੇ ਜਨਾਬ ਨਹੀਂ ਜੀ ਨੋ ਕੁਛ ਨਹੀਂ ਜਨਾਬ, ਉਹ ਛੱਡੋ ਜੀ ਪਰੇ ਜੀ ਐਵੇਂ ਲੱਗੀ ਰੋਜ਼, ਬਸ ਇਤਨਾ ਹੀ ਦੀਨ ਚੱਲਿਆ, ਜੇ ਦੀਨ ਨਮਾਜ਼ਾਂ ਪੜ੍ਹਨੇ ਨਾ ਖਾਲੀ ਨਾ ਆਉਂਦਾ ਤਾਂ ਫਿਰ ਹਜ਼ੂਰ ਖੁਦ ਬਦਰ 'ਚ ਕਿਉਂ ਤਸ਼ਰੀਫ ਲੈ ਜਾਂਦੇ। ਹਾਂ ਜੀ, ਹਾਂ ਸਿਰਫ ਰੋਜ਼ੇ ਦਾ ਨਾਂ ਦੀਨ ਆਉਂਦਾ ਤਾਂ ਅਮੀਰ ਹਮਜ਼ਾ ਦੇ ਜਿਗਰ ਅਤੇ ਕਲੇਜੇ ਕਿਉਂ ਕੱਢੇ ਜਾਂਦੇ। ਹਾਂ ਜੀ, ਜੇ ਸਿਰਫ ਜਨਾਬ ਜ਼ਕਾਤ ਦੇਣ ਦਾ ਨਾਂ ਦੀਨ ਆਉਂਦਾ ਤਾਂ ਇਮਾਮ ਅਲੀ ਮਕਾਮ ਦੇ ਸਰ ਕੱਟ ਕੇ ਲੋਕ ਨੇਜ਼ੇ 'ਤੇ ਕਿਉਂ ਚੜ੍ਹਦੇ। ਹਾਂ, ਅਤੇ ਖਾਨਦਾਨੇ ਰਿਸਾਲਤ ਜਿਹੜਾ ਕਰਬਲਾ ਵਿੱਚ ਕਿਉਂ ਜਨਾਬ ਇਸ ਤਰ੍ਹਾਂ ਕੁਰਬਾਨੀਆਂ ਦਿੰਦਾ, ਇਸਲਾਮ ਕੁਰਬਾਨੀਆਂ ਦਾ ਨਾਂ ਹੈ। ਹਾਂਜੀ, ਆਤਿਬ ਇਬਨ ਅਬੀ ਬਲਤਾ ਦਾ ਖਤ ਜਿਹੜਾ, ਹਾਂਜੀ ਇਹ ਖਤਮੇ ਨਬੂਵਤ ਨਾਲ ਮੈਂ ਉਹਨੂੰ ਜੋੜ ਕੇ ਇਹਨਾਂ ਨੂੰ ਸੁਣਾਵਾਂਗਾ ਅਤੇ ਫਿਰ ਤੁਹਾਨੂੰ 14 ਤਬਕ ਤੋਂ ਵੀ ਅਗਲੇ ਰੋਸ਼ਨ ਹੋ ਜਾਣਗੇ। ਖਤਮੇ ਨਬੂਵਤ ਕਿਸੇ ਮਸਲੇ ਵਿੱਚ ਮੁਦਾਨਾ ਤਾਂ ਛੱਡ ਦਿਓ, ਇਹਨਾਂ ਕੋਲੋਂ ਨਫ਼ਰਤ ਕਰੋ, ਇਹਨਾਂ ਕੋਲੋਂ ਦੂਰ ਹੋ ਜਾਓ, ਇਹਨਾਂ 'ਤੇ ਅੱਲਾ ਦੇ ਅਜ਼ਾਬ ਆਉਣੇ ਅਤੇ ਫਿਰ ਉਸ ਵੇਲੇ ਨੱਸਣ ਦੀ ਜਾ ਤੁਹਾਨੂੰ ਵੀ ਨਹੀਂ ਲੱਭਣੀ। ਅੱਜ ਜ਼ਾਲਮਾਂ ਨਾਲ ਅਲੈਦਾ ਹੋਵੋ, ਯਾ ਅੱਲਾ ਇਹਨਾਂ ਜ਼ਾਲਮਾਂ ਨਾਲ ਸਾਡਾ ਕੋਈ ਤਾਲੁਕ ਨਹੀਂ, ਜਿਹਨਾਂ ਮੁਮਤਾਜ਼ ਕਾਦਰੀ ਨੂੰ ਤਖ਼ਤ-ਏ-ਦਾਰ 'ਤੇ ਲਟਕਾਇਆ, ਜਿਹਨਾਂ ਮਸਜਿਦਾਂ ਦੇ ਸਪੀਕਰ ਲਾਏ, ਜਿਹਨਾਂ ਕੁਰਾਨ ਹਦੀਸ 'ਤੇ ਪਾਬੰਦੀਆਂ ਲਾਈਆਂ, ਜਿਹਨਾਂ ਦੁਰੂਦ ਸਲਾਮ 'ਤੇ ਪਰਚੇ ਕੱਟੇ, ਜਿਹੜਾ ਬਾਜ਼ਾਰ 'ਚ ਤਾਜਦਾਰ ਖਤਮ ਨਬੂਵਤ ਦਾ ਸਪੀਕਰ ਲਾਉਣ ਵਾਲਾ ਜੁਰਮ ਹੈ, ਅਤੇ 10 ਰੁਪਏ ਕਿਨੂੰ ਵੇਚਣਾ ਜਾਇਜ਼ ਹੋਵੇ, ਅਤੇ ਤੁਸੀਂ ਉਹ ਕੀ ਸਮਝਦੇ ਉੱਥੇ ਕੀ ਹੋਣ ਲੱਗਾ, ਬਹੁਤ ਕੁਛ ਹੋ ਜਾਣਾ, ਉਹਦਾ ਇੱਕੋ ਹੀ ਤਰੀਕਾ, ਅੱਜ ਦੀਨ ਨਾਲ ਇਹਨੂੰ ਖੜੇ ਹੋ ਜਾ। ਬੜੀਆਂ ਕੁਰਬਾਨੀਆਂ ਤੋਂ ਬਚਣ ਲੱਗੇ, ਮਾਮੂਲੀ ਜੀ ਕੁਰਬਾਨੀ ਦਿਓ, ਅਜੇ ਤਾਂ ਜੇ ਤਾਂ ਜ਼ੁਲਮ ਪਿੱਛੇ ਰੁਕ ਜਾਏਗਾ ਨਾ,
اللہ تعالیٰ تو مینو ایتھو جڑا ہے نا ایتھو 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 نہیں ایتھو نہیں ایتھو دین نو قبول کرن دی توفیق دے. آمین.